ਜੀ ਵੀਰ ਦੇ ਕੋਲ ਨਾ 3 ਪਸ਼ੂ ਆ ਗਏ ਆ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ ਵੀਰ ਜੀ, ਵੱਛੀ ਦੀ ਇਹਦੀ ਕੀ ਡਿਟੇਲ ਜੇ? ਬੱਛੀ ਖੀਰੀ ਜੇ ਵੀਰ ਜੀ। ਤੇ ਇਹਦਾ ਕਿਹੜੇ ਬੁੱਲ ਦੀ ਕੋਈ ਹੈ ਇਹਦਾ? ABS ਟਰੈਕਟਰ ਦੀ ਆਪ ਜੇ। ਠੀਕ ਹੈ ਜੀ। ਹਾਂਜੀ। ਤੇ ਮੁੱਲ ਇਹਦਾ ਜਾਇਜ਼ ਹੀ ਆ? ਮੁੱਲ ਨਿਕੇ ਨਿਕੇ ਮੁੱਲ ਆ। ਠੀਕ ਆ। ਹਾਂਜੀ, ਇਹਨੂੰ ਕੋਈ ਗੱਬਣ ਗੁੰਬਣ ਹੋਈ ਗਾ ਕਿ ਨਹੀਂ? ਠੀਕ ਹੈ ਭਰਾ ਜੇ ਕੱਲ ਦੇ 2। ਠੀਕ ਹੈ ਜੀ। ਹਾਂਜੀ, ਅੱਗੇ ਆ ਗਈ ਜੇ ਵੱਛੀ, ਇਹਦੀ ਕੀ ਡਿਟੇਲ ਛੋਟੀ ਵੱਛੀ ਦੀ? ਛੋਟੀ ਬੱਛੀ ਵੀ ਖੀਰੀ 4 ਮਹੀਨੇ ਦੀ ਬੱਛੀ ਜੇ। ਠੀਕ ਆ। ਮੁੱਲ ਇਹਦਾ ਅੱਗੇ ਵੈੜ ਆ ਗਈ ਜੇ, ਇਹਦੀ ਕੀ ਡਿਟੇਲ ਜੇ? ਵੈੜ ਵੀਰ ਜੀ ਗੱਬਣ ਆ। ਠੀਕ ਆ। ਮਾੜਾ ਘਮਾਓ ਇਹਨੂੰ, ਪਿੱਛੋਂ ਘਮਾ ਦਿਓ ਥੋੜਾ ਜਿਹਾ। ਲੋ ਜੀ, ਕਿੰਨੇ ਦਿਨ ਖੜੂਗੀ ਵੈੜ? ਵਿਆਹ ਦਿਨ ਦਾ ਜੀ 5-7। ਲੱਟ ਲਾਸਾਣੀਆਂ ਭਰਨੀਆਂ। ਹਾਂਜੀ, ਤੇ ਮੁੱਲ ਜਾਇਜ਼ ਜਾਇਜ਼ ਕਰ ਦਿਓ ਫਿਰ। ਮੁੱਲ ਨਿਕੇ ਨਿਕੇ ਹੀ ਆ। ਠੀਕ ਹੈ ਵੀਰ ਜੀ।